ਸਾਡੇ ਇੱਥੇ 4 LED ਚੋਰੀ ਹੋਈਆਂ ਜੀ, 2 ਵੈਬਕੈਮ ਔਰ ਇਹਦੇ ਵਿੱਚ ਆਪਣੇ ਇੱਕ ਆਧਾਰ ਦੀ ਕਿੱਟ ਚੋਰੀ ਹੋਈ ਹੈ ਜਿਹਦੇ ਵਿੱਚ ਫਿੰਗਰਪ੍ਰਿੰਟ ਮਸ਼ੀਨ ਹੈ, ਸਵੈਪ ਸਕੈਨਰ ਹੈ ਵਿਦ ਵਾਇਰ, ਉਹਨੇ ਚੋਰੀ ਕੀਤੀ ਹੈ। ਇਹ ਦੂਸਰੀ ਵਾਰ ਹੋ ਚੁੱਕਿਆ ਜੀ ਲਗਾਤਾਰ। ਇਸ ਤੋਂ ਪਹਿਲਾਂ ਕਦੋਂ ਹੋਈ ਸੀ ਚੋਰੀ? 2 ਸਾਲ ਦੇ ਕਰੀਬ ਹੋ ਗਿਆ ਸਰ, ਪਹਿਲਾਂ ਵੀ 2 ਚੋਰੀ ਹੋ ਚੁੱਕੀ ਹੈ ਜੀ, ਪਹਿਲਾਂ ਵੀ ਕਾਫੀ ਨੁਕਸਾਨ ਹੋ ਚੁੱਕਿਆ ਸੀ ਜੀ। ਉਹਦਾ ਕੁਛ ਲੱਗਿਆ ਸੀ ਪਤਾ? ਨਹੀਂ ਸਰ, ਕੁਛ ਪਤਾ ਨਹੀਂ ਲੱਗਿਆ ਜੀ ਉਹਦਾ ਵੀ। ਜੇ ਅੱਜ ਦੀ ਗੱਲ ਕਰੀਏ ਤਾਂ ਅੱਜ ਕਿੰਨੇ ਕੁ ਦਾ ਨੁਕਸਾਨ ਹੋ ਗਿਆ? 1 ਲੱਖ ਦੇ ਕਰੀਬ ਹੈ ਸਰ। ਇੱਥੇ ਕੋਈ ਸਿਕਿਉਰਿਟੀ ਦਾ ਇੰਤਜ਼ਾਮ ਨਹੀਂ ਹੈਗਾ? ਨਹੀਂ ਸਰ, ਸਿਕਿਉਰਿਟੀ ਦਾ ਕੋਈ ਇੰਤਜ਼ਾਮ ਨਹੀਂ ਇੱਧਰ। ਕੋਈ ਨੇੜੇ ਤੇੜੇ ਕੋਈ ਸਿਕਿਉਰਿਟੀ ਹੈ? ਨਹੀਂ ਸਰ, ਨੇੜੇ ਤੇੜੇ ਹੈ ਨਹੀਂ ਆਪਣੇ ਕੋਈ ਸਿਕਿਉਰਿਟੀ। ਸਰ ਮੇਰਾ ਨਾਮ ਸੁਖਬੀਰ ਕੌਰ ਆ ਅਤੇ ਇੱਥੇ ਸਰ 4 LED ਚੋਰੀ ਹੋਈਆਂ, 2 ਵੈਬ ਕੈਮਰੇ ਆ ਅਤੇ ਸਲੈਪ ਸਕੈਨਰ ਆ ਸਰ ਆਧਾਰ ਦਾ ਅਤੇ ਆਈਰਿਸ ਸਕੈਨਰ ਆ ਐਂਡ ਅਦਰ ਇਕਿਊਪਮੈਂਟਸ। ਕਿਸ ਤਰੀਕੇ ਦੇ ਨਾਲ ਇਹ ਚੋਰੀ ਹੋਈ ਹੈ ਜਿਵੇਂ ਤੁਸੀਂ ਅੱਜ ਸੋਚਿਆ? ਸਰ ਮੇਨ ਜਿਹੜਾ ਆਪਣਾ ਮੇਨ ਡੋਰ ਆ ਉਹਦੇ 2 ਲੌਕ ਲੱਗਦੇ ਆ, ਦੋਨੋਂ ਸਰ ਭੰਨ ਕੇ ਹੋਏ ਆ। ਹਾਂਜੀ। ਕਿੰਨੇ ਕੁ ਦਾ ਇਹ ਟੋਟਲ ਨੁਕਸਾਨ? ਸਰ ਮੇਰੇ ਅਕੋਰਡਿੰਗ ਨੀਅਰ ਅਬਾਊਟ 1 ਲੱਖ ਦੇ ਆ, ਬਾਕੀ ਸਾਡੇ ਸੀਨੀਅਰ ਅਧਿਕਾਰੀ ਦੱਸਣਗੇ ਜੀ। ਸਰ ਮੈਂ ਸਵੇਰੇ 9:15 ਆਈ। ਮੈਂ ਸਵੇਰੇ 9 ਵਜੇ ਸੁਵਿਧਾ ਸੈਂਟਰ ਆਇਆ ਸੀ ਆਪਦੇ ਕੰਮ ਕਾਜ ਆਧਾਰ ਕਾਰਡ ਦੇ ਸੰਬੰਧ ਦੇ ਵਿੱਚ, ਤਾਂ ਮੈਨੂੰ ਪਤਾ ਲੱਗਿਆ ਦਰਵਾਜ਼ੇ ਟੁੱਟੇ ਪਏ ਆ, ਕਰਮਚਾਰੀ ਉੱਥੇ ਖੜ੍ਹੇ ਸੀ ਜਿਹੜੀ ਇਹ ਚੋਰੀ ਹੋ ਚੁੱਕੀ ਸੀ। ਪਰ ਚੋਰੀ ਦੇ ਵਿੱਚ ਅੰਦਰ ਜਾ ਕੇ ਪਤਾ ਲੱਗਿਆ ਵੀ 4 LCDs, ਫਿੰਗਰ ਪ੍ਰਿੰਟ, ਹੋਰ ਰਿਕਾਰਡ, ਤਕਰੀਬਨ 1.5 ਲੱਖ ਦਾ ਸਮਾਨ ਲੈ ਗਏ। ਇਸ ਤੋਂ ਪਹਿਲਾਂ ਵੀ ਚੋਰੀ ਹੋਈ ਸੀ, ਪੁਲਿਸ ਨੇ ਅਨਟਰੇਸ ਕਰਤੀ ਸੀ। ਕੁਝ ਦਿਨ ਪਹਿਲਾਂ SDM ਦਫ਼ਤਰ ਦੇ AC ਦੀਆਂ ਤਾਰਾਂ ਪੱਟ ਕੇ ਲੈ ਗਏ ਸੀ। ਉਸ ਤੋਂ ਕੁਝ ਦਿਨ ਪਹਿਲਾਂ, 1 ਮਹੀਨਾ ਕੁ ਪਹਿਲਾਂ, ਜਿਹੜੇ SDM ਦਫ਼ਤਰ ਦੇ ਵਿੱਚ ਕਰਮਚਾਰੀ ਵਕੀਲ ਹੈ, ਉਹਨਾਂ ਦੇ 8 ਕੋਕਿਆਂ ਦਾ ਪੱਟ ਕੇ ਅਤੇ 1 ਪ੍ਰਿੰਟਰ ਲੈ ਗਏ ਸੀ। ਉਹ ਵੀ ਪੁਲਿਸ ਨੇ ਕੋਈ ਕੰਪਲੇਂਟ ਨਹੀਂ ਸੀ ਲਿਖੀ। ਅਤੇ ਜਿਹੜਾ ਹੁਣ ਮੌਜੂਦਾ, ਇੱਥੇ ਇਲੈਕਸ਼ਨਾਂ ਦੇ ਕਾਰਨ ਗਾਰਦ ਲੱਗੀ ਹੋਈ ਸੀ, ਰਾਤ ਗਾਰਦ ਆਈ ਨਹੀਂ। ਅਤੇ ਜਿਹੜਾ ਮੌਜੂਦਾ ਚੌਂਕੀਦਾਰ ਹੈ ਸ਼ਰਨ ਕੁਮਾਰ, ਉਹ ਵੀ ਇੱਥੇ ਕਦੇ ਨਹੀਂ ਆਉਂਦਾ, ਉਹ ਲੀਡਰੀ 'ਤੇ ਰਹਿੰਦਾ। ਇਸ ਕਰਕੇ ਮੈਂ ਤਾਂ ਇਹੀ ਮੰਗ ਕਰੂੰਗਾ ਵੀ ਪ੍ਰਸ਼ਾਸਨ ਨੂੰ ਪਹਿਲਾਂ ਜਿਹੜੀ ਰਾਤ ਦੀ ਗਾਰਦ ਅਤੇ ਚੌਂਕੀਦਾਰ ਆ ਉਹਨੂੰ ਨਾਲ ਲੈ ਕੇ ਇਨਕੁਆਇਰੀ ਕਰਕੇ FIR ਦਰਜ ਕਰਕੇ ਪੜਤਾਲ ਕੀਤੀ ਜਾਵੇ। ਜਸਟ ਮੈਂ ਜੁਆਇਨ ਹੀ ਕੀਤਾ ਹਜੇ, ਤਾਂ ਤੁਹਾਨੂੰ ਥੋੜ੍ਹਾ ਸਮਾਂ ਦਿਓ ਜੀ, ਚੋਰੀਆਂ ਵਗੈਰਾ ਅਸੀਂ ਸਾਰੀਆਂ ਕੰਟਰੋਲ ਕਰ ਲਾਂਗੇ, ਮੈਨੂੰ ਪਤਾ ਮੈਂ ਕਰ ਲਊਂਗਾ ਜੀ। ਥੋੜ੍ਹਾ ਟਾਈਮ ਦਿਓ। ਤੁਸੀਂ ਇੱਥੇ ਜਾਇਜ਼ਾ ਲਿਆ, ਕਿੰਨੀ ਕੁ ਦੀ ਚੋਰੀ ਸਰ? ਇੱਥੇ 4 LEDs ਕਹਿ ਰਹੇ ਹੈ, ਵੈਬਕੈਮ ਕਹਿ ਰਹੇ 1 ਅਤੇ 1 ਆਈਰਿਸ ਸਕੈਨਰ ਹੈ, ਅਤੇ ਬਾਕੀ ਦੇਖਦੇ ਹਾਂ ਅਸੀਂ ਹੁਣ, ਅਜੇ ਤਾਂ ਮੈਂ ਆ ਕੇ ਦੇਖੇ ਹੀ ਹਾਂ, ਅਜੇ ਵੈਰੀਫਾਈ ਕਰਦੇ ਹਾਂ ਕੀ ਹੋਇਆ। ਸਾਡੇ ਇੱਥੇ 4 LEDs ਚੋਰੀ ਹੋਈਆਂ ਜੀ, 2 ਵੈਬਕੈਮ ਔਰ ਇਹਦੇ ਵਿੱਚ ਆਪਣੇ ਇੱਕ ਆਧਾਰ ਦੀ ਕਿੱਟ ਚੋਰੀ ਹੋਈ ਹੈ ਜਿਹਦੇ ਵਿੱਚ ਫਿੰਗਰਪ੍ਰਿੰਟ ਮਸ਼ੀਨ ਹੈ, ਸਵੈਪ ਸਕੈਨਰ ਹੈ ਵਿਦ ਵਾਇਰ, ਉਹਨੇ ਚੋਰੀ ਕੀਤੀ ਹੈ। ਇਹ ਦੂਸਰੀ ਵਾਰ ਹੋ ਚੁੱਕਿਆ ਜੀ ਲਗਾਤਾਰ। ਇਸ ਤੋਂ ਪਹਿਲਾਂ ਕਦੋਂ ਹੋਈ ਸੀ ਚੋਰੀ? 2 ਸਾਲ ਦੇ ਕਰੀਬ ਹੋ ਗਿਆ ਸਰ, ਪਹਿਲਾਂ ਵੀ 2 ਚੋਰੀ ਹੋ ਚੁੱਕੀ ਹੈ ਜੀ, ਪਹਿਲਾਂ ਵੀ ਕਾਫੀ ਨੁਕਸਾਨ ਹੋ ਚੁੱਕਿਆ ਸੀ ਜੀ। ਉਹਦਾ ਕੁਛ ਲੱਗਿਆ ਸੀ ਪਤਾ? ਨਹੀਂ ਸਰ, ਕੁਛ ਪਤਾ ਨਹੀਂ ਲੱਗਿਆ ਜੀ ਉਹਦਾ ਵੀ। ਜੇ ਅੱਜ ਦੀ ਗੱਲ ਕਰੀਏ ਤਾਂ ਅੱਜ ਕਿੰਨੇ ਕੁ ਦਾ ਨੁਕਸਾਨ ਹੋ ਗਿਆ? 1 ਲੱਖ ਦੇ ਕਰੀਬ ਹੈ ਸਰ। ਇੱਥੇ ਕੋਈ ਸਿਕਿਉਰਿਟੀ ਦਾ ਇੰਤਜ਼ਾਮ ਨਹੀਂ ਹੈਗਾ? ਨਹੀਂ ਸਰ, ਸਿਕਿਉਰਿਟੀ ਦਾ ਕੋਈ ਇੰਤਜ਼ਾਮ ਨਹੀਂ ਇੱਧਰ। ਕੋਈ ਨੇੜੇ ਤੇੜੇ ਕੋਈ ਸਿਕਿਉਰਿਟੀ ਹੈ? ਨਹੀਂ ਸਰ, ਨੇੜੇ ਤੇੜੇ ਹੈ ਨਹੀਂ ਆਪਣੇ ਕੋਈ ਸਿਕਿਉਰਿਟੀ।